ਸਤਿ ਸ਼੍ਰੀ ਅਕਾਲ ਜੀ। ਅਸੀਂ ਇੰਡਸ ਹਸਪਤਾਲ ਡੇਰਾਬੱਸੀ ਦੇ ਵਿੱਚ ਇੱਥੇ 4 ਤਰੀਕ ਨੂੰ ਐਡਮਿਟ ਸੀ। ਪੇਸ਼ੈਂਟ ਸਰਦਾਰ ਅਜੈਬ ਸਿੰਘ ਜੀ, ਫਾਦਰ ਸਾਹਿਬ ਹੈ ਮੇਰੇ। ਅਤੇ ਇੱਥੇ ਪਹਿਲਾਂ ਐਡਮਿਟ ਰਹੇ 2 ਦਿਨ। ਇੱਕ ਦਿਨ ਰਾਤ ਨੂੰ ਇਹ ਜ਼ਿਆਦਾ ਸੀਰੀਅਸ ਹੋ ਗਏ, ਵੀਰਵਾਰ ਨੂੰ ਸ਼ਾਮ ਨੂੰ। ਅਤੇ ਫਿਰ ਇੱਥੇ ਦੇ ਸਟਾਫ ਨੇ ਬਿਲਕੁਲ ਇਹ ਵੀ ਕਹਿਣ ਦਾ ਮਤਲਬ ਇਹਨਾਂ ਵਿੱਚ ਕੋਈ ਸਾਂਸ ਨਹੀਂ ਰਿਹਾ ਸੀ, ਕੁਛ ਨਹੀਂ ਰਿਹਾ ਸੀ। ਫਿਰ ਨਾਲ ਦੀ ਨਾਲ ਇਹਦੇ CT ਸਕੈਨ ਕਰਿਆ। CT ਸਕੈਨ 'ਚ ਥੋੜ੍ਹੀ ਧੜਕਣ ਫੜੀ ਗਈ ਇਹਨਾਂ ਦੀ। ਧੜਕਣ ਤੋਂ ਬਾਅਦ ਫਿਰ ICU ਸ਼ਿਫਟ ਕੀਤਾ। ICU 'ਚ ਵੀ ਇੱਕ ਵਾਰ ਤਾਂ ਬਿਲਕੁਲ ਇੱਦਾਂ ਲੱਗਦਾ ਸੀ ਇਹਨਾਂ ਨੂੰ ਦੇਖ ਕੇ ਵੀ ਇਹ ਬਿਲਕੁਲ ਵੀ ਇਹਨਾਂ ਦੇ ਵਿੱਚ ਕੁਛ ਵੀ ਨਹੀਂ ਰਿਹਾ। ਅਤੇ ਡਾਕਟਰ ਸਾਹਿਬ ਵੀ ਇਹਨਾਂ ਦੇ ਬੇਟੇ ਆਰਮੀ 'ਚ ਹੈ ਅਤੇ ਕਹਿੰਦੇ ਵੀ ਉਹਨਾਂ ਨੂੰ ਵੀ ਬੁਲਾ ਲਓ। ਅਤੇ ਜੀ ਫਿਰ ਪੂਰੀ ਰਾਤ ਡਾਕਟਰ ਸਾਹਿਬ, ਪੂਰਾ ਸਟਾਫ ਸਾਰਾ ਲੱਗਿਆ ਰਿਹਾ ਪੂਰੀ ਰਾਤ ਜੀ। ਫਿਰ ਅਗਲੇ ਦਿਨ ਇਹਨਾਂ ਦਾ ਜੋ ਟਰੀਟਮੈਂਟ ਚੱਲ ਰਿਹਾ ਸੀ ਉਹ ਡਾਕਟਰ ਕਨਵਲਜੀਤ ਸਰ ਦੇ ਕੋਲ ਚੱਲ ਰਿਹਾ ਸੀ। ਅਤੇ ਫਿਰ ਰਾਤ ਦੇ ਟਾਈਮ ਅਗਲੇ ਦਿਨ ਇਹਨਾਂ ਦਾ ਆਪਰੇਸ਼ਨ ਕਰਿਆ ਡਾਕਟਰ ਜਸਪ੍ਰੀਤ ਸਰ ਨੇ। ਅਤੇ ਅਸੀਂ ਸੋਚ ਕੇ ਹੈਰਾਨ ਹੈ ਵੀ ਸਾਡਾ ਪੇਸ਼ੈਂਟ ਇੰਨਾ ਸੀਰੀਅਸ ਹੋਣ ਦੇ ਬਾਵਜੂਦ ਡਾਕਟਰ ਜਸਪ੍ਰੀਤ ਸਰ ਅਤੇ ਕਮਲਜੀਤ ਸਰ ਨੇ ਇੰਨੀ ਮਿਹਨਤ ਕਰੀ ਜੀ। ਅਤੇ ਵੀ ਸਾਡਾ ਵੀ ਪੇਸ਼ੈਂਟ ਵੈਂਟੀਲੇਟਰ 'ਤੇ ਚਲੇ ਗਿਆ ਸੀ। ਵੈਂਟੀਲੇਟਰ ਤੋਂ ਜਾਣ ਤੋਂ ਬਾਅਦ ਵੀ ਅਤੇ ਪਰਮਾਤਮਾ ਦਾ ਔਰ ਪੂਰੇ ਸਟਾਫ ਦਾ, ਪੂਰੇ ਡਾਕਟਰ ਸਾਹਿਬਾਨਾਂ ਦਾ, ਪੂਰੇ ਵੀ ਇੰਨੀ ਜਲਦੀ ਵੀ ਰਿਕਵਰ ਹੋਇਆ ਅਤੇ ਠੀਕ ਹੋਇਆ। ਅਤੇ ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਵੀ ਡਾਕਟਰ ਵੀ ਇੰਡਸ ਹਸਪਤਾਲ ਦੇ ਵਿੱਚ ਸਾਡਾ ਪੇਸ਼ੈਂਟ ਬਹੁਤ ਜਲਦੀ ਠੀਕ ਹੋਇਆ। ਸਾਨੂੰ ਉਮੀਦ ਨਹੀਂ ਸੀ ਵੀ ਇਹ ਦੁਬਾਰਾ ਬੋਲ ਪਾਉਣਗੇ ਅਤੇ ਚੱਲ ਪਾਉਣਗੇ। ਅੱਜ ਇਹ ਆਪਣੇ ਆਪ ਚੱਲ ਕੇ ਆਏ ਹੈ ਅਤੇ ਬਿਲਕੁਲ ਵੀ ਐਨ ਠੀਕ ਹੈ। ਮੈਂ ਪੂਰੇ ਸਟਾਫ ਦਾ, ਪੂਰੇ ਡਾਕਟਰਾਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ ਵੀ ਸਾਨੂੰ ਬਹੁਤ ਵਧੀਆ ਟਰੀਟਮੈਂਟ ਮਿਲਿਆ। ਅਤੇ ਸਾਰੇ ਹਸਪਤਾਲ ਦੇ ਵਿੱਚ ਸਟਾਫ ਦਾ ਵੀ ਥੱਲੇ ਤੋਂ ਲੈ ਕੇ ਉੱਪਰ ਤੱਕ ਬਹੁਤ ਵਧੀਆ ਆਪਸ ਦੇ ਵਿੱਚ ਪੇਸ਼ੈਂਟਾਂ ਦਾ ਧਿਆਨ ਰੱਖਣਾ ਅਤੇ ਆਪਸ 'ਚ ਬਹੁਤ ਵਧੀਆ ਕੰਮ ਲੱਗਾ ਮੈਨੂੰ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਕਮਲਜੀਤ, ਇੱਥੇ ਕੰਸਲਟੈਂਟ ਪਲਮੋਨੋਲੋਜਿਸਟ ਕੰਮ ਕਰ ਰਿਹਾ ਹਾਂ ਇੰਡਸ ਇੰਟਰਨੈਸ਼ਨਲ ਹਸਪੀਟਲ ਡੇਰਾਬੱਸੀ 3 ਸਾਲਾਂ ਤੋਂ। ਸਾਡੇ ਕੋਲ ਪੇਸ਼ੈਂਟ ਅਜੈਬ ਸਿੰਘ ਆਏ ਸੀ, ਜਿਨ੍ਹਾਂ ਦਾ ਤੁਸੀਂ ਹੁਣੇ ਹੀ ਅਜੇ ਸੁਣਿਆ। ਇਹ ਸਾਡੇ ਕੋਲ ਥੁੱਕ ਦੇ ਵਿੱਚ ਖੂਨ ਦੇ ਪ੍ਰੋਬਲਮ ਨਾਲ ਆਏ ਸੀਗੇ ਅਤੇ 2 ਦਿਨ ਬਾਅਦ ਇਹਨਾਂ ਨੂੰ ਇੱਕਦਮ ਖੂਨ ਦੀ ਉਲਟੀ ਆਈ ਅਤੇ ਖਾਂਸੀ ਨਾਲ ਬਹੁਤ ਜ਼ਿਆਦਾ ਖੂਨ ਆਇਆ ਅਤੇ ਬੇਹੋਸ਼ ਹੋ ਗਏ ਅਤੇ ਇਹਨਾਂ ਨੂੰ ਵੈਂਟੀਲੇਟਰ 'ਤੇ ਪਾਉਣ ਦੀ ਜ਼ਰੂਰਤ ਪੈ ਗਈ। ਅਤੇ ਅਸੀਂ ਇਹਨਾਂ ਨੂੰ ਵੈਂਟੀਲੇਟਰ 'ਤੇ ਰੱਖਿਆ 1 ਦਿਨ, ਬਟ ਬ੍ਰੌਂਕੋਸਕੋਪੀ ਵੀ ਕੀਤੀ, ਬਟ ਬਲੀਡਿੰਗ ਇਹਨਾਂ ਦੀ ਕੰਟਰੋਲ ਨਹੀਂ ਹੋਈ। ਸੋ ਅਸੀਂ CT ਐਂਜੀਓਗ੍ਰਾਫੀ ਦਾ ਪਲਾਨ ਕੀਤਾ ਡਾਕਟਰ ਜਸਪ੍ਰੀਤ ਨਾਲ ਡਿਸਕਸ਼ਨ ਤੋਂ ਬਾਅਦ, ਜੋ ਸਾਡੇ ਇੱਥੇ ਰੇਡੀਓਲੋਜਿਸਟ ਹਨ। ਅਤੇ CT ਐਂਜੀਓਗ੍ਰਾਫੀ ਵਿੱਚ ਪਤਾ ਲੱਗਿਆ ਕਿ ਖੂਨ ਦੀ ਨਸ ਫਟੀ ਹੋਈ ਹੈ ਅਤੇ ਫੇਫੜਿਆਂ ਵਿੱਚ ਖੂਨ ਕੰਟੀਨਿਊਸਲੀ ਆ ਰਿਹਾ ਹੈ। ਅਤੇ ਡਾਕਟਰ ਜਸਪ੍ਰੀਤ ਨਾਲ ਸਲਾਹ ਕਰਨ ਤੋਂ ਬਾਅਦ ਅਸੀਂ ਇਹਨਾਂ ਦਾ ਇੱਕ ਪ੍ਰੋਸੀਜਰ, ਜੋ ਕਿ ਬ੍ਰੌਂਕੀਅਲ ਆਰਟਰੀ ਐਂਬੋਲਾਈਜੇਸ਼ਨ ਜਿਹਨੂੰ ਕਹਿੰਦੇ ਹਨ, ਉਹ ਅਸੀਂ ਕਰਨ ਦਾ ਫੈਸਲਾ ਕੀਤਾ, ਜੋ ਕਿ ਡਾਕਟਰ ਜਸਪ੍ਰੀਤ ਨੇ ਕੀਤਾ। ਉਹ ਤੁਹਾਨੂੰ ਅੱਗੇ ਡਿਟੇਲ ਵਿੱਚ ਦੱਸਣਗੇ। ਅਤੇ ਉਹ ਪ੍ਰੋਸੀਜਰ ਕਰਨ ਤੋਂ ਬਾਅਦ 1 ਦਿਨ ਹੋਰ ਵੈਂਟੀਲੇਟਰ 'ਤੇ ਰਿਹਾ ਪੇਸ਼ੈਂਟ, ਅਤੇ ਉਸ ਤੋਂ ਬਾਅਦ ਅਸੀਂ ਵੈਂਟੀਲੇਟਰ ਤੋਂ ਉਹਨੂੰ ਕੱਢਣ ਤੋਂ ਕਾਮਯਾਬ ਹੋ ਗਏ। ਅਤੇ 2-3 ਦਿਨ ਉਸ ਤੋਂ ਬਾਅਦ ਅਸੀਂ ਪੇਸ਼ੈਂਟ ਨੂੰ ਡਿਸਚਾਰਜ ਕਰ ਦਿੱਤਾ। ਅੱਜ ਪੇਸ਼ੈਂਟ ਸਾਡੇ ਕੋਲ ਆਇਆ ਹੈ, ਜੋ ਕਿ ਬਿਲਕੁਲ ਨਾਰਮਲ ਕੰਡੀਸ਼ਨ 'ਚ ਹੈ। ਕੋਈ ਖੂਨ ਦੀ ਪ੍ਰੋਬਲਮ ਨਹੀਂ ਹੈ, ਕੋਈ ਖਾਂਸੀ ਨਹੀਂ ਹੈ, ਫੇਫੜੇ ਬਿਲਕੁਲ ਸਾਫ਼ ਹਨ। ਅਤੇ ਇਹ ਪ੍ਰੋਸੀਜਰ ਕਿਸੇ ਪੇਸ਼ੈਂਟ 'ਚ ਹੀ ਕੀਤਾ ਜਾਂਦਾ ਹੈ ਅਤੇ ਇਸ ਵਿੱਚ ਡਾਕਟਰ ਜਸਪ੍ਰੀਤ ਮਾਹਿਰ ਹਨ, ਜੋ ਕਿ ਅੱਗੇ ਤੁਹਾਨੂੰ ਡਿਟੇਲ ਵਿੱਚ ਦੱਸਣਗੇ ਇਸ ਚੀਜ਼ ਬਾਰੇ। ਥੈਂਕ ਯੂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਜਸਪ੍ਰੀਤ ਸਿੰਘ, ਕੰਸਲਟੈਂਟ ਇੰਟਰਵੈਂਸ਼ਨਲ ਰੇਡੀਓਲੋਜਿਸਟ ਇੱਥੇ ਇੰਡਸ ਹਸਪੀਟਲ ਦੇ ਡੇਰਾਬੱਸੀ ਦੇ ਵਿੱਚ। ਤੁਸੀਂ ਸੁਣਿਆ ਹੀ ਹੋਣਾ, ਸਾਡੇ ਕੋਲ ਅਜੈਬ ਸਿੰਘ ਜੀ ਆਏ ਸੀਗੇ, ਜਿਹੜੇ ਕਿ ਡਾਕਟਰ ਕਮਲਜੀਤ ਦੇ ਅੰਡਰ ਐਡਮਿਟ ਸੀ। ਐਕਚੁਅਲੀ ਉਹ ਪੇਸ਼ੈਂਟ ਸਾਡੇ ਕੋਲ ਆਇਆ ਸੀਗਾ ਕੰਪਲੇਂਟ ਦੇ ਨਾਲ ਥੁੱਕ ਦੇ ਵਿੱਚ ਖੂਨ, ਕਿਉਂਕਿ ਪਹਿਲਾਂ ਜਦੋਂ ਸੀਗਾ ਉਹ ਬਹੁਤ ਹੀ ਘੱਟ ਖੂਨ ਸੀਗਾ ਅਤੇ ਉਹਨੂੰ ਅਸੀਂ ਮੈਡੀਸਨਸ ਦੇ ਨਾਲ ਡਾਕਟਰ ਕਨਵਲ ਮੈਨੇਜ ਕਰ ਰਹੇ ਸੀਗੇ। ਫਿਰ ਇੱਕ ਦਿਨ ਕੀ ਹੋਇਆ ਕਿ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਖੂਨ ਆਇਆ, ਜਿਹਦੇ ਕਰਕੇ ਉਹਨਾਂ ਦੇ ਜਿਹੜੇ ਸੀ ਸਾਹ ਨਹੀਂ ਆ ਰਿਹਾ ਸੀਗਾ ਅਤੇ ਉਹ ਬੇਹੋਸ਼ ਹੋ ਗਏ। ਬੇਹੋਸ਼ ਹੋਣ ਤੋਂ ਬਾਅਦ ਅਸੀਂ ਉਹਨਾਂ ਨੂੰ ਵੈਂਟੀਲੇਟਰ ਦੇ ਉੱਤੇ ਪਾਇਆ ਗਿਆ ਅਤੇ ਬਾਅਦ ਦੇ ਵਿੱਚ ਡਾਕਟਰ ਕਨਵਲ ਨੇ ਮੇਰੇ ਨਾਲ ਡਿਸਕਸ ਕੀਤਾ ਕਿ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਵੋਮਿਟਿੰਗ ਹੋਈ ਹੈ। ਅਤੇ ਫਿਰ ਅਸੀਂ ਉਹਨਾਂ ਦਾ ਪਲਾਨ ਕੀਤਾ, CT ਬ੍ਰੌਂਕੀਅਲ ਆਰਟਰੀ ਐਂਜੀਓਗ੍ਰਾਫੀ ਕੀਤੀ ਅਸੀਂ, ਅਤੇ ਉਹਦੇ ਵਿੱਚ ਦੇਖਿਆ ਹੈ ਕਿ ਜਿਹੜਾ ਉਹਨਾਂ ਦਾ ਰਾਈਟ ਲੰਗ ਸੀਗਾ ਉਹਦੇ ਵਿੱਚ ਬਹੁਤ ਜ਼ਿਆਦਾ ਸਕਾਰਿੰਗ ਸੀਗੀ। ਸਕਾਰਿੰਗ ਕਰਕੇ ਜਿਹੜੀ ਉਹਨਾਂ ਦੀ ਬ੍ਰੌਂਕੀਅਲ ਆਰਟਰੀ ਸੀ ਉਹ ਬਹੁਤ ਜ਼ਿਆਦਾ ਹਾਈਪਰਟ੍ਰੋਫੀ ਹੋਈ ਸੀ ਅਤੇ ਉਹਦੇ ਵਿੱਚ ਕਾਫੀ ਜ਼ਿਆਦਾ ਸ਼ੰਟਸ ਬਣ ਜਾਂਦੇ ਨੇ ਜਦੋਂ ਕਰੋਨਿਕ ਇਨਫੈਕਸ਼ਨ ਹੁੰਦੀ ਹੈ। ਅਤੇ ਸ਼ੰਟਸ ਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਥੋੜ੍ਹੀ ਬਹੁਤਾ ਵੀ ਟਰੋਮਾ ਹੁੰਦਾ ਤਾਂ ਉਹ ਬਲੀਡਿੰਗ ਕਰਨ ਲੱਗ ਜਾਂਦੇ ਨੇ, ਕਿਉਂਕਿ ਉਹ ਇੰਨੇ ਛੋਟੇ ਲੈਵਲ 'ਤੇ ਸ਼ੰਟਸ ਹੁੰਦੇ ਨੇ, ਅਸੀਂ ਉਹਨਾਂ ਨੂੰ ਇੱਦਾਂ ਮੈਨੇਜ ਨਹੀਂ ਕਰ ਪਾਉਂਦੇ ਕੰਜ਼ਰਵੇਟਿਵਲੀ। ਅਤੇ ਫਿਰ ਸਾਨੂੰ ਉਹਦੇ ਲਈ ਬ੍ਰੌਂਕੀਅਲ ਆਰਟਰੀ ਇੱਕ ਪ੍ਰੋਸੀਜਰ ਹੁੰਦਾ, ਬ੍ਰੌਂਕੀਅਲ ਆਰਟਰੀ ਐਂਬੋਲਾਈਜੇਸ਼ਨ, ਉਹ ਕਰਨਾ ਪੈਂਦਾ। ਅਤੇ ਪਹਿਲਾਂ ਪੇਸ਼ੈਂਟ ਨੂੰ ਅਸੀਂ ਕੰਜ਼ਰਵੇਟਿਵਲੀ ਮੈਨੇਜ ਕਰ ਰਹੇ ਸੀਗੇ। ਫਿਰ ਸਡਨਲੀ ਜਦੋਂ ਬਲੀਡ ਹੋਈ, ਫਿਰ ਅਸੀਂ ਇਮੀਡੀਏਟਲੀ ਪੇਸ਼ੈਂਟ ਨੂੰ ਸ਼ਾਮ ਨੂੰ ਹੀ 8:30 ਵਜੇ ਪੇਸ਼ੈਂਟ ਦਾ ਜਦੋਂ BP ਫਾਲ ਹੋ ਰਿਹਾ ਸੀਗਾ, HB ਬਹੁਤ ਜ਼ਿਆਦਾ ਲੋ ਸੀਗਾ, ਫਿਰ ਬ੍ਰੌਂਕੀਅਲ ਆਰਟਰੀ ਐਂਬੋਲਾਈਜੇਸ਼ਨ ਲਈ ਕੈਥ ਲੈਬ ਦੇ ਵਿੱਚ ਲਿੱਤਾ।
ਤੇ ਕੈਥ ਲੈਬ ਦੇ ਵਿੱਚ ਲੈਣ ਤੋਂ ਬਾਅਦ ਅਸੀਂ ਜਦੋਂ ਉਹਨਾਂ ਦੀ ਬ੍ਰੌਂਕੀਅਲ ਆਰਟਰੀਜ਼ ਦੇ ਵਿੱਚ ਐਂਜੀਓਗ੍ਰਾਫੀ ਕੀਤੀ ਡੀਐਸਏ ਦੇ ਵਿੱਚ, ਤਾਂ ਅਸੀਂ ਦੇਖਿਆ ਕਿ ਉਹਨਾਂ ਦੇ ਜਿਹੜੇ ਬਹੁਤ ਜ਼ਿਆਦਾ ਸ਼ੰਟਸ ਬਣੇ ਹੋਏ ਸੀਗੇ, ਤੇ ਜਿਹੜੇ ਸ਼ੰਟਸ ਸੀ ਅਸੀਂ ਉਹਨਾਂ ਨੂੰ, ਜਿਹੜੇ ਮਾਈਕਰੋ ਪਾਰਟੀਕਲਸ ਹੁੰਦੇ ਨੇ ਸਾਡੇ ਅਲਕੋਹਲ ਦੇ, ਅਸੀਂ ਉਹਨਾਂ ਨੂੰ ਉਹ ਆਰਟਰੀਜ਼ ਦੇ ਵਿੱਚ ਪਾ ਕੇ ਉਹਨਾਂ ਨੂੰ ਬੰਦ ਕਰ ਦਿੱਤਾ। ਤੇ ਨੈਕਸਟ ਡੇ ਹੀ ਪੇਸ਼ੈਂਟ ਇੰਨਾ ਇੰਪਰੂਵਮੈਂਟ ਹੋ ਗਿਆ ਕਿ ਉਹਨੂੰ ਅਸੀਂ ਵੈਂਟੀਲੇਟਰ ਤੋਂ ਉੱਤੋਂ ਉਤਾਰ ਦਿੱਤਾ, ਤੇ ਅਗਲੇ 2-3 ਦਿਨ ਬਾਅਦ ਹੀ ਪੇਸ਼ੈਂਟ ਨੂੰ ਕੰਜ਼ਰਵੇਟਿਵਲੀ ਮੈਨੇਜ ਕਰਕੇ ਡਿਸਚਾਰਜ ਕੀਤਾ ਗਿਆ।